ভালো। ਨਰਕਾਂ ਦੀ ਗੱਲ ਕੀਤੀ ਹੈ, ਸਰਹੰਦ ਦੀ ਦੀਵਾਰ ਨੂੰ ਇੱਕ ਸਿੰਘ ਨੇ ਤਾਨਾ ਮਾਰਿਆ ਵੀ ਤੂੰ ਛੋਟੇ ਸਾਹਿਬਜ਼ਾਦੇ ਨੂੰ ਆਪਣੇ ਵਿੱਚ ਲੈ ਕੇ ਸ਼ਹੀਦ ਕਰਵਾਤਾ, ਪੇਸ਼ ਕਰ ਰਹੇ ਤੁਹਾਡੀ ਸੇਵਾ 'ਚ ਹਾਜ਼ਰ ਹੈ, ਵੀ ਦੀਵਾਰ ਕੀ ਕਹਿੰਦੀ ਹੈ ਅਤੇ ਸਿੰਘ ਕੀ ਕਹਿੰਦਾ, ਸੁਣਨ ਵਾਲੀ ਗੱਲ ਕਰਨਾ। ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ, ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ, ਤੂੰ ਯੋ ਕਤਲ ਕਰਾਏ ਦਸਮੇਸ਼ ਦੇ ਦੁਲਾਰੇ, ਦਸਮੇਸ਼ ਦੇ ਦੁਲਾਰੇ, ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ। ਸਿੰਘ ਤਾਨੇ ਮਾਰਦਾ ਕਹਿੰਦਾ ਗੋਡਿਆਂ ਤੇ ਆ ਕੇ ਜੇ ਵਲ ਖਾ ਜਾਂਦੀ ਛੋਟੇ ਛੋਟੇ ਗੋਡੇ ਲਹੂ ਲਹਾਣ ਨਹੀਂ ਸੀ ਹੋਣੇ। ਸੁਣਨ ਵਾਲੀ ਗੱਲ ਕਿਹੜੀ ਕਰਾਂ, ਉਹ ਜਦੋਂ ਗੋਡੇ ਹੱਥੇ ਆਈ ਹੈ ਤੂੰ ਨਾ ਭੋਰਾ ਬਲੀ ਖਾਇਆ, ਹੈ ਚਾਰੇ ਗੋਡੇ ਛਿਲਵਾ ਕੇ ਰਦਾ ਸਿੱਧਾ ਤੂੰ ਕਰਾਇਆ, ਹੈ ਚਾਰੇ ਗੋਡੇ ਛਿਲਵਾ ਕੇ ਰਦਾ ਸਿੱਧਾ ਤੂੰ ਕਰਾਇਆ, ਉਹ ਜਾਨ ਬੱਚਿਆਂ ਦੀ ਲੈ ਕੇ ਤੂੰ ਕੀ ਸ਼ਤ ਲੈ ਚੁਬਾਰੇ, ਨੀ ਤੂੰ ਕੀ ਸ਼ਤ ਲੈ ਚੁਬਾਰੇ, ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ। ਮੇਰਾ ਚਾਲੀ ਦਾ ਚੋਰੀ ਮੈਂ ਵੀ ਜਾਂਦੀ ਮਾਰ ਮਿਟੇ, ਮੇਰਾ ਚਾਲੀ ਦਾ ਚੋਰ ਮੈਂ ਵੀ ਜਾਂਦੀ ਮਾਰ ਮਿਟੇ, ਚਿਣੀ ਗਏ ਹਥਿਆਰ ਉੱਤੇ, ਚਿਣੀ ਗਏ ਹਥਿਆਰ ਤਰੀ ਇੱਟ ਉੱਤੇ, ਮੇਰਾ ਕਰਦਾ ਸਿੱਚਤ ਹੋ ਜਾ ਥਾ ਚੂਰਾ ਚੂਰ, ਹੋ ਜਾ ਥਾ ਚੂਰਾ ਚੂਰ, ਦੱਸ ਇਹਦੇ ਵਿੱਚ ਸਿੰਘਾ ਭਲਾ ਮੇਰਾ ਕੀ ਕਸੂਰ, ਦੱਸ ਇਹਦੇ ਸਿੰਘ ਤਾਨੇ ਮਾਰਦਾ ਕਹਿੰਦਾ ਕਿ ਗੋਡਿਆਂ ਤੱਕ ਵਲ ਨਹੀਂ ਖਾਧਾ, ਫਿਰ ਮੋਢਿਆਂ ਤੱਕ ਕਿਉਂ ਡਿੱਗੀ, ਉਹਨਾਂ ਕਹਿੰਦਾ ਸ਼ਹੀਦਾਂ 'ਚ ਸ਼ਕਤੀ ਨਹੀਂ ਤੇ ਉਹ ਚੱਲੀ ਵੀ ਨਹੀਂ। ਸੁਣਨ ਵਾਲੀ ਗੱਲ ਕੀ ਲਿਖ ਰਿਹਾ, ਜਦੋਂ ਮੋਢੇ ਹੱਥ ਆਈ ਹੈ ਤੂੰ ਨਾ ਭੋਰਾ ਬਲੀ ਖਾਇਆ, ਹੈ ਚਾਰੇ ਗੋਡੇ ਛਿਲਵਾ ਕੇ ਰਦਾ ਸਿੱਧਾ ਤੂੰ ਕਰਾਇਆ, ਜਾਨ ਬੱਚਿਆਂ ਦੀ ਲੈ ਕੇ ਤੂੰ ਕੀ ਸ਼ਤ ਲੈ ਚੁਬਾਰੇ, ਤੂੰ ਕੀ ਸ਼ਤ ਲੈ ਚੁਬਾਰੇ, ਨਰਕਾਂ ਨੂੰ ਜਾਵੇਂ ਨੀ ਸਰਹੰਦ ਦੀ ਦੀਵਾਰੇ। ਲਾਲਾ ਦੇ ਮੁਖੀ ਹੋ ਗਈ ਤੇਰੀ,
ਜਦੋਂ ਮੋਢੇ ਹੱਥ ਆਈ ਹਾਏ ਕਦੋਂ ਡਿੱਗੀ ਧੜਾਂ ਧਣੀ ਹਾਏ ਫਿਰ ਉੱਠ ਤੂੰ ਖੜੋਤੀ ਤੇਰੀ ਰਵੇ ਨਾ ਨਿਜੜ ਹਾਏ ਫਿਰ ਉੱਠ ਤੂੰ ਖੜੋਤੀ ਤੇਰੀ ਰਵੇ ਨਾ ਨਿਜੜ ਹੋ ਲਾਲ ਗੋਦੀ ਚ ਬਿਠਾ ਕੇ ਘਾਟ ਮੌਤ ਦੀ ਉਤਾਰੇ ਨੀ ਘਾਟ ਮੌਤ ਦੀ ਉਤਾਰੇ ਨਰਕਾਂ ਨੂੰ ਜਾਵੇ ਸਰਹੰਦ ਦੀ ਦੀਵਾਰੇ ਮੇਰਾ ਕੀ ਕਸੂਰ ਨੀ ਸਰਹੰਦ ਦੀ ਦੀਵਾਰੇ ਮੇਰਾ ਕੀ ਕਸੂਰ ਨੀ ਸਰਹੰਦ ਦੀ ਦੀਵਾਰੇ